हाँ जी किसान वीरों सारिਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਵਿੱਚ। ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਦਿੱਤੇ ਗਏ ਘੰਟੇ ਦੇ ਬਟਨ ਉੱਪਰ ਕਲਿੱਕ ਕਰ ਲਓ ਜੀ ਤਾਂ ਕਿ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਫੋਨ ਵਿੱਚ ਹੋਵੇ। Subscribe now and press the bell icon. ਆਪਣਾ ਹੈਲਪਲਾਈਨ ਨੰਬਰ ਕਰੋ ਨੋਟ 90411 25422। ਜੇਕਰ ਤੁਸੀਂ ਕੋਈ ਵੀ ਮਸ਼ੀਨਰੀ ਸੇਲ ਕਰਨੀ ਹੈ ਤਾਂ ਉਸ ਮਸ਼ੀਨਰੀ ਦੀਆਂ 2-4 ਫੋਟੋਆਂ ਤੇ ਉਸ ਬਾਰੇ ਬਣਦੀ ਜਾਣਕਾਰੀ ਸਾਨੂੰ ਸਾਡੇ ਇਸ ਨੰਬਰ 'ਤੇ WhatsApp ਕਰ ਸਕਦੇ ਹੋ। ਤੇ ਜਿਨ੍ਹਾਂ ਵੀਰਾਂ ਨੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਓ ਸਬਸਕ੍ਰਾਈਬ। ਪ੍ਰੀਤ 2000 ਮਾਡਲ ਕੰਬਾਈਨ ਤੇ ਪੇਟੀਬੰਦ ਇੰਜਨ ਦੇ ਨਾਲ ਹੈ। ਸਾਰੀ ਕੰਬਾਈਨ ਦੁਆਰਾ ਤਿਆਰ ਕੀਤੀ ਹੋਈ ਹੈ ਤੇ ਪੰਜਾਬ ਨੰਬਰ ਕੰਬਾਈਨ ਹੈ। 50-60 ਪੈਸੇ ਕੰਬਾਈਨ ਦੇ ਸਾਰੇ ਟਾਇਰ ਪਏ ਨੇ। ਗੁੱਡ ਕੰਡੀਸ਼ਨ ਦੇ ਵਿੱਚ ਇੱਕ ਕੰਬਾਈਨ ਖੜੀ ਹੈ। ਬਾਕੀ ਤੁਸੀਂ ਇਸ ਕੰਬਾਈਨ ਦੀਆਂ ਫੋਟੋ ਦੇਖ ਹੀ ਸਕਦੇ ਹੋ ਜੋ ਕਿ ਸਕਰੀਨ ਦੇ ਉੱਪਰ ਸ਼ੋ ਹੋ ਰਹੀਆਂ ਨੇ। ਤੇ ਕੰਬਾਈਨ ਮੋਗਾ ਏਰੀਆ ਦੇ ਵਿੱਚ ਖੜੀ ਹੈ। ਮਾਲਕ ਵੀਰ ਵੱਲੋਂ ਇਸ ਕੰਬਾਈਨ ਦਾ ਪ੍ਰਾਈਸ ਰੱਖਿਆ ਗਿਆ 5,20,000। ਬਾਕੀ ਮੌਕੇ 'ਤੇ ਲੈਸ ਹੋ ਜਾਵੇਗਾ। ਮਾਲਕ ਵੀਰ ਦਾ ਕੰਟੈਕਟ ਨੰਬਰ 98 145 30 197 98 145 30 197। ਮਠਾੜੂ 4600 12 ਮਾਡਲ ਹੈ ਤੇ ਪੇਟੀਬੰਦ ਇੰਜਨ ਦੇ ਨਾਲ ਹੈ ਤੇ ਗੁੱਡ ਕੰਡੀਸ਼ਨ ਦੇ ਵਿੱਚ ਕੰਬਾਈਨ ਖੜੀ 60 ਪੈਸੇ ਕੰਬਾਈਨ ਦੇ ਸਾਰੇ ਟਾਇਰ ਪਏ ਨੇ। ਪੰਜਾਬ ਨੰਬਰ ਹੈ ਤੇ ਮਾਲਕ ਵੀਰ ਵੱਲੋਂ ਇਸ ਕੰਬਾਈਨ ਦਾ ਪ੍ਰਾਈਸ ਰੱਖਿਆ ਗਿਆ 8 ਲੱਖ। ਬਾਕੀ ਮੌਕੇ 'ਤੇ ਲੈਸ ਹੋ ਜਾਵੇਗਾ। ਮਾਲਕ ਵੀਰ ਦਾ ਕੰਟੈਕਟ ਨੰਬਰ 98 888 45 246 98 888 45 246। ਸਵਰਾਜ 855 2011 ਮਾਡਲ ਟਰੈਕਟਰ ਤੇ ਆਲ ਓਰੀਜਨਲ ਹੈ। ਗੁੱਡ ਕੰਡੀਸ਼ਨ ਵਿੱਚ ਟਰੈਕਟਰ ਖੜਾ। ਪੰਜਾਬ ਨੰਬਰ ਹੈ ਤੇ ਫਸਟ ਓਨਰ ਹੈ ਤੇ ਬੰਪਰ ਲੱਗਾ ਹੋਇਆ ਟਰੈਕਟਰ ਨੂੰ ਤੇ ਮਿਊਜ਼ਿਕ ਸਿਸਟਮ ਵੀ ਲੱਗਾ ਹੋਇਆ ਤੇ ਬਾਈ ਦਾ ਕੰਟੈਕਟ ਨੰਬਰ ਸਕਰੀਨ ਦੇ ਉੱਪਰ ਸ਼ੋ ਰਿਹਾ ਹੈ। ਤੁਸੀਂ ਇਸ ਨੰਬਰ ਤੇ ਕਾਲ ਕਰਕੇ ਮਾਲਕ ਵੀਰ ਤੋਂ ਇਹ ਟਰੈਕਟਰ ਦਾ ਪ੍ਰਾਈਸ ਤੇ ਇਸ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਇਹ ਟਰੈਕਟਰ ਸੰਗਰੂਰ ਏਰੀਆ ਦੇ ਵਿੱਚ ਖੜਿਆ। ਸੈਨ 998 2020 ਮਾਡਲ ਕੰਬਾਈਨ ਹੈ ਤੇ ਡਿਸਪੋਜ਼ਲ ਇੰਜਨ ਦੇ ਨਾਲ ਹੈ। ਇਹ ਕੰਬਾਈਨ ਗੋਇੰਦਵਾਲ ਡਿਸਟ੍ਰਿਕਟ ਤਰਨਤਾਰਨ ਦੇ ਵਿੱਚ ਖੜਿਆ। 95 ਪੈਸੇ ਕੰਬਾਈਨ ਦੀ ਕੰਡੀਸ਼ਨ ਪਈ ਹੈ ਤੇ 95 ਪੈਸੇ ਕੰਬਾਈਨ ਦੇ ਟਾਇਰ ਨੇ। ਲੋਕਲ ਚੱਲੀ ਹੋਈ ਹੈ ਤੇ ਮਾਲਕ ਵੀਰ ਵੱਲੋਂ ਇਸ ਕੰਬਾਈਨ ਦਾ ਪ੍ਰਾਈਸ ਰੱਖਿਆ ਗਿਆ 17 ਲੱਖ। ਬਾਕੀ ਮੌਕੇ 'ਤੇ ਲੈਸ ਹੋ ਜਾਵੇਗਾ। ਮਾਲਕ ਵੀਰ ਦਾ ਕੰਟੈਕਟ ਨੰਬਰ 98 152 31 281 98 152 31 281। ਅਮਨ 2016 ਮਾਡਲ ਕੰਬਾਈਨ ਹੈ ਤੇ ਆਲ ਓਰੀਜਨਲ ਹੈ। ਪੰਜਾਬ ਨੰਬਰ ਹੈ ਪੇਟੀਬੰਦ ਇੰਜਨ ਦੇ ਨਾਲ ਹੈ। ਇਹ ਕੰਬਾਈਨ ਭੋਪਾਲ MP ਦੇ ਵਿੱਚ ਖੜੀ ਹੈ ਤੇ ਮਾਲਕ ਵੀਰ ਵੱਲੋਂ ਇਸ ਕੰਬਾਈਨ ਦਾ ਪ੍ਰਾਈਸ ਰੱਖਿਆ ਗਿਆ 11,50,000। ਬਾਕੀ ਮੌਕੇ 'ਤੇ ਲੈਸ ਹੋ ਜਾਵੇਗਾ। ਮਾਲਕ ਵੀਰ ਦਾ ਕੰਟੈਕਟ ਨੰਬਰ 8104 11293 8104 11293। ਆਲ ਕੰਬਾਈਨ ਓਰੀਜਨਲ ਤੇ ਗੁੱਡ ਕੰਡੀਸ਼ਨ ਦੇ ਵਿੱਚ ਕੰਬਾਈਨ ਖੜੀ ਹੈ। 70-75 ਪੈਸੇ ਕੰਬਾਈਨ ਦੇ ਨਾਲ ਦੇ ਟਾਇਰ ਪਏ ਨੇ ਸਾਰੇ। ਮਲਕੀਤ 2014 ਮਾਡਲ ਕੰਬਾਈਨ ਹੈ ਤੇ 10ਵੇਂ ਮਹੀਨੇ ਦੀ ਹੈ। ਆਲ ਕੰਬਾਈਨ ਓਰੀਜਨਲ ਹੈ। SMS ਵੀ ਨਾਲ ਹੈ ਤੇ ਪੇਟੀਬੰਦ ਇੰਜਨ ਦੇ ਨਾਲ ਹੈ। ਪੰਜਾਬ ਨੰਬਰ ਕੰਬਾਈਨ ਹੈ ਤੇ 70-75 ਪੈਸੇ ਕੰਬਾਈਨ ਦੇ ਸਾਰੇ ਟਾਇਰ ਪਏ ਨੇ। ਲੋਕਲ ਚੱਲੀ ਹੋਈ ਹੈ ਤੇ ਨਾਲ ਦਾ ਰੰਗ ਆ ਕੰਬਾਈਨ ਨੂੰ ਤੇ ਮਾਲਕ ਵੀਰ ਵੱਲੋਂ ਇਸ ਕੰਬਾਈਨ ਦਾ ਪ੍ਰਾਈਸ ਰੱਖਿਆ ਗਿਆ 13,50,000। ਬਾਕੀ ਮੌਕੇ 'ਤੇ ਲੈਸ ਹੋ ਜਾਵੇਗਾ। ਮਾਲਕ ਵੀਰ ਦਾ ਕੰਟੈਕਟ ਨੰਬਰ ਜੋ ਕਿ ਸਕਰੀਨ ਦੇ ਉੱਪਰ ਸ਼ੋ ਰਿਹਾ ਹੈ। ਤੁਸੀਂ ਇਸ ਨੰਬਰ 'ਤੇ ਕਾਲ ਕਰ ਖਰੀਦ ਸਕਦੇ ਹੋ। ਜੇਕਰ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਲਓ ਸਬਸਕ੍ਰਾਈਬ ਤੇ ਨਾਲ ਤੇ ਘੰਟੇ ਦੇ ਬਟਨ ਉੱਪਰ ਕਲਿੱਕ ਕਰ ਲਓ ਜੀ। ਧੰਨਵਾਦ। Subscribe now and press the bell icon.